ਗੌੜੀ ਮਹੱਲਾ ਪੰਜਵਾਂ ਸਤਿਗੁਰ ਪੂਰਾ ਭਇਆ ਕਿਰਪਾਲ ਹਿਰਦੈ ਵਸਿਆ ਸਦਾ ਗੋਪਾਲ ਜਿਸ ਉੱਤੇ ਪੂਰੇ ਸਤਿਗੁਰੂ ਕਿਰਪਾਲੂ ਹੋਏ ਨੇ ਜਦੋਂ ਸਤਿਗੁਰੂ ਦੀ ਕਿਰਪਾਲਤਾ ਨਿਸ਼ਾਨੀ ਕੀ ਹੈ ਕਹਿੰਦੇ ਉਹਦੇ ਹਿਰਦੇ ਚ ਸਦੀਵ ਕਾਲ ਹੀ ਪਰਮਾਤਮਾ ਦਾ ਨਾਮ ਵਸ ਜਾਂਦਾ ਜਿੱਥੇ ਨਾਮ ਵਸ ਗਿਆ ਹਿਰਦੇ ਚ ਉੱਥੇ ਸਾਰਾ ਕੁਝ ਹੀ ਵਸ ਗਿਆ ਮਹਾਰਾਜ ਦੀ ਮਿਹਰ ਹੋ ਜਾਂਦੀ ਹੈ ਜਦੋਂ ਸਤਿਗੁਰੂ ਦੀ ਕਿਰਪਾਲਤਾ ਹੋਈ ਸਾਡੇ ਉੱਤੇ ਸੇਵਾ ਕਰਕੇ ਬੇਨਤੀਆਂ ਕਰਕੇ ਨਿਮਰਤਾ ਕਰਕੇ 201 ਅੰਗ ਤੇ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ ਆਰਾਮ ਰਵਤ ਸਦ ਹੀ ਸੁਖ ਪਾਇਆ ਮਾਇਆ ਕਰੀ ਪੂਰਨ ਹਰ ਰਾਇਆ ਰਹਾਉ ਕਹਿੰਦੇ ਉਸ ਪੁਰਸ਼ ਨੇ ਉਹ ਬੰਦੇ ਨੇ ਰਾਮ ਨੂੰ ਉਚਾਰਿਆ ਵਾਹਿਗੁਰੂ ਨੂੰ ਉਚਾਰਿਆ ਅਤੇ ਨਿਤ ਸੁਖ ਨੂੰ ਪਾਇਆ ਜਿਸ ਉੱਤੇ ਪੂਰਨ ਹਰੀ ਰਾਜਾ ਨੇ ਮਾਇਆ ਤੋਂ ਭਾਵ ਕਿਰਪਾ ਕੀਤੀ ਰਹਾਓ ਵਿਸ਼ਰਾਮ ਦੇ ਕੇ ਫਰਮਾਉਂਦੇ ਨੇ ਸਤਿਗੁਰੂ ਨੇ ਬਾਣੀ ਅੰਦਰ ਪ੍ਰਚਲਿਤ ਨਾਉ ਹੀ ਜ਼ਿਆਦਾ ਰੱਖੇ ਨੇ ਜਿਵੇਂ ਕਿ ਉਦੋਂ ਲੋਕਾਂ ਦਾ ਅਭਿਆਸ ਸੀ ਜਿਸ ਤਰ੍ਹਾਂ ਦਾ ਉਸ ਤਰ੍ਹਾਂ ਕਰਕੇ ਤਾਂਹੀਓ ਗੋਬਿੰਦ ਰਾਮ ਹਰੀ ਨਾਰਾਇਣ ਦਮੋਦਰ ਮਾਧਵ ਮਰਾਰੀ ਕਿਉਂਕਿ ਸਾਰਿਆਂ ਨੂੰ ਸਹੀ ਰਸਤਾ ਦੱਸਣ ਲਈ ਫਿਰ ਮਹਾਰਾਜ ਨੇ ਪ੍ਰਚਲਿਤ ਨਾਮ ਰੱਖੇ ਨੇ ਸਤਿਗੁਰੂ ਆਪ ਵੀ ਕਹਿੰਦੇ ਨੇ ਕਿ ਕਿਰਤਮ ਨਾਮ ਕਥੇ ਤੇਰੇ ਜਿਹਬਾ ਸਤਨਾਮ ਤੇਰਾ ਪਰਾ ਪੂਰਬਲਾ ਇਹ ਸਤਨਾਮ ਪਰਾ ਪੂਰਬਲਾ ਵਾਹਿਗੁਰੂ ਮੰਤਰ ਬਖਸ਼ਿਸ਼ ਕੀਤਾ ਗੁਰਾਂ ਨੇ ਇਹ ਫਿਰ ਆਪ ਨਹੀਂ ਕਿਹਾ ਸੋ ਜਾ ਕਰਕੇ ਅੱਗੇ ਭੱਟਾ ਨੇ ਸਵਈਆਂ ਚ ਲਿਖਿਆ ਵਾਹਿਗੁਰੂ ਮੰਤਰ ਕਿਉਂਕਿ ਵਾਹਿਗੁਰੂ ਮੰਤਰ ਜਿਹੜਾ ਸਤਿਗੁਰੂ ਜੇ ਦਿੰਦੇ ਨੇ ਕੋਈ ਸਿੱਖ ਆ ਜੇ ਭਾਈ ਵਾਹਿਗੁਰੂ ਜਪਿਆ ਕਰ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਤਾਂਹੀਓ ਲਿਖਿਆ ਕਿ ਇਹ ਅਧਿਕਾਰ ਹੀ ਗਾਹਾਂ ਪੰਜਾਂ ਪਿਆਰਿਆਂ ਨੂੰ ਦੇਣਾ ਸੀ ਨਹੀਂ ਤਾਂ ਫਿਰ ਹਰੇਕ ਨੇ ਆਪਣੀ ਕਹਿ ਲਿਆ ਬਈ ਗੁਰੂ ਗ੍ਰੰਥ ਸਾਹਿਬ ਚੋਂ ਮੈਂ ਲੈ ਲਿਆ ਬਈ ਵਾਹਿਗੁਰੂ ਮੰਤਰ ਆਪੇ ਹੀ ਲੈ ਲਿਆ ਕਰਨਾ ਸੀ ਹਰੇਕ ਨੇ ਮੂਲ ਮੰਤਰ ਇਹ ਪੰਜਾਂ ਪਿਆਰਿਆਂ ਨੂੰ ਅਧਿਕਾਰ ਦੇਣ ਕਰਕੇ ਹੀ ਮਹਾਰਾਜ ਨੇ ਮੂਲ ਮੰਤਰ ਗੁਰਮੰਤਰ ਜਿਹੜਾ ਪੰਜਾਂ ਪਿਆਰਿਆਂ ਰਾਹੀਂ ਹੀ ਇਹਦੀ ਬਖਸ਼ਿਸ਼ ਕਰਨੀ ਹੈ ਤਾਂ ਮਹਾਰਾਜ ਨੇ ਫਿਰ ਇਹ ਬਾਣੀ ਦੇ ਅੰਦਰ ਨਹੀਂ ਵਾਹਿਗੁਰੂ ਮੰਤਰ ਉਚਾਰਨ ਕੀਤਾ ਹੈ ਆਪ ਕਿਉਂਕਿ ਇਹ ਗੁਰਮੰਤਰ ਗੁਰੂ ਹੀ ਦਿੰਦਾ ਤੇ ਗੁਰੂ ਗ੍ਰੰਥ ਸਾਹਿਬ ਲਿਖਿਆ ਠੀਕ ਭੱਟਾ ਨੇ ਲਿਖਿਆ ਪਰ ਹੁਣ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਹੈ ਨਾ ਮੱਥਾ ਤਾਂ ਇਹਨਾਂ ਨੂੰ ਟੇਕਦੇ ਹੈ ਪਰ ਫਿਰ ਵੀ ਪੰਜ ਪਿਆਰਿਆਂ ਤੋਂ ਬਿਨਾਂ ਜੇ ਦਾਤ ਲੈ ਕੇ ਪੰਜ ਪਿਆਰਿਆਂ ਤੋਂ ਬਿਨਾਂ ਗੱਲ ਨਹੀਂ ਬਣਦੀ ਪੰਜ ਪਿਆਰੇ ਹੀ ਕਿਰਪਾ ਕਰਨ ਤਾਂ ਨਾਮ ਦੀ ਦਾਤ ਮਿਲਦੀ ਹੈ ਰਾਮ ਰਵਤ ਸਦ ਹੀ ਸੁਖ ਪਾਇਆ ਮਾਇਆ ਕਰੀ ਪੂਰਨ ਹਰ ਰਾਇਆ ਰਹਾਉ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਪਰਮਾਤਮਾ ਨਾਮ ਨੂੰ ਉਚਾਰਿਆ ਤੇ ਰੋਜ਼ ਸੁਖ ਪਾਇਆ ਜਿਹਦੇ ਉੱਤੇ ਹਰੀ ਜੋ ਰਾਜਾ ਰੂਪ ਹੈ ਉਹਦੀ ਮਾਇਆ ਹੁੰਦੀ ਕਿਰਪਾ ਹੋਈ ਹੈ ਰਹਾਉ ਕਹੋ ਨਾਨਕ ਜਾ ਕੇ ਪੂਰੇ ਭਾਗ ਹਰ ਹਰ ਨਾਮ ਅਸਥਿਰ ਸੁਹਾਗ ਮਹਾਰਾਜ ਕਥਨ ਕਰਦੇ ਜਿਸ ਬੰਦੇ ਨੇ ਪੂਰਨ ਭਾਗ ਨੇ ਚੰਗੇ ਹੀ ਭਾਗ ਨੇ ਉਹ ਵਾਹਿਗੁਰੂ ਵਾਹਿਗੁਰੂ ਨਾਮ ਜਪਣ ਨਾਲ ਉਹਨੂੰ ਇਸਤ ਰੂਪ ਸੁਹਾਗ ਹੁੰਦਾ ਪਤੀ ਮਿਲਿਆ ਸੁਹਾਗ ਹੁੰਦਾ ਉਹਨੂੰ ਆਨੰਦ ਦੀ ਪ੍ਰਾਪਤੀ ਹੋਈ ਹੈ